ਜੱਟਾਂ ਨੂੰ ਅੱਜ ਵਰਸ ਦੇ ਪੈਸੇ ਮੰਗਦੇ ਨੇ। ਉਹ ਸਾਨੂੰ ਮਾੜਾ ਚੰਗਾ ਬੋਲ ਕੇ ਬੀਫ ਚਲਾ ਲੇ ਕਈਆਂ ਨੇ, ਜੱਟੀਆਂ ਵੱਡੀਆਂ ਲਾ ਕੇ ਫੋਟੋਆਂ ਗੀਤ ਚਲਾ ਲੇ ਕਈਆਂ ਨੇ। ਲੀਲੀਆਂ ਫੀਲੀਆਂ ਜਿੰਟੂ ਕਹਿੰਦੀ ਪੈਰ ਪੈਰ ਤੇ ਵਿਕਦੇ ਨੇ, ਨਿਤ ਨਵਾਂ ਕੋਈ ਖਸਮ ਨੇ ਕਰਦੇ ਇੱਕ ਤੇ ਕਿੱਥੇ ਟਿਕਦੇ ਨੇ। ਉਹ ਸਾਡੇ ਬਾਰੀ ਛਿੱਟ ਟੋਕਾ ਤੇ ਸਾਡੇ ਕੋਲੋਂ ਹੀ ਸਿੱਖਦੇ ਨੇ, ਅੱਜ ਵੀ ਜੇ ਕੋਈ ਪਿਓ ਪੁੱਛਦਾ ਤਾਂ ਨਾ ਸਿੱਧੂ ਦਾ ਲਿਖਦੇ ਨੇ। ਪੇੜ ਕਲੈਬਾਂ ਕਰਕੇ ਚੋਬਰ ਕਰਦਾ ਨਹੀਂ ਉਹ ਚੌੜ ਕੁੜੇ, ਸੋਲੋ ਡੋਲੋ ਮੂਵ ਕਰੇ ਤੇ ਬਣਦੇ ਦੇਖ ਰਿਕਾਰਡ ਕੁੜੇ। ਨੋ ਨੇਮ ਤੇ ਬ੍ਰਾਂਡ ਵੈਲਿਊ ਦੱਸਣ ਦੀ ਕੋਈ ਲੋੜ ਨਹੀਂ, ਆਥਣੇ ਈਪੀ ਛੱਡੀ ਸੀ ਤੇ ਤੜਕੇ ਸੀ ਬਿਲਬੋਰਡ ਕੁੜੇ। ਹੋ ਨਹੀਂ ਜਿੰਨਾਂ ਨੂੰ ਮੇਰੀ ਹਸਲ ਪਤਾ ਉਹਨਾਂ